शरेआम बंदूकां ते पिस्तौलां लहराउंदे कुछ लोग। वीडियो च दिखाई दे रहा यह दृश्य यूपी बिहार का नहीं ते ना ही चंबल घाटी का है। गुंडागर्दी के नंगे नाच का यह भयानक दृश्य साडे पंजाब का ही है, जिथे ये गुंडे शरेआम बंदूकां लई एक घर ते ताबड़ तोड़ गोलियां चला रहे ने। गंदियां गंदियां गालां कढ़दे ते ललकारे मारदे इन्हां बदमाशां नूं देख के इंज जाप रहा है जिवें ये कानून नूं टिच मंदे ने। इन्हां वल्लों कीती गई गोलीबारी नाल एक घर दा ते नुकसान हो ही गया, उस घर दी एक औरत भी इन्हां दी गोलीबारी नाल जख्मी हो गई, जो इस वेले हस्पताल च जेरे इलाज है। मामला है जिला फिरोजपुर के पिंड जखरावां दा, जिथे दे सरपंच गुरदेव सिंह ने नाल दे पिंड दे कुछ लोगों नूं पैसे उधार दिते सन। बीते दिन जब सरपंच गुरदेव सिंह ने उन्हां तों पैसे वापस मंगे तां उह सरपंच नाल बहस करन लग पई। ये देख के जिवें ही सरपंच ने थाने वाल रुख किया, पिछों इन्हां गुंडियां ने इकट्ठे हो के गुंडागर्दी का नंगा नाच करना शुरू कर दिता। गोलीबारी के दौरान पीड़ित परिवार के बाकी जीआं ने तो पिछले दरवाजे राही भज के अपनियां जाना बचा लिया, पर सरपंच की गुआंढन रिश्तेदार जख्मी हो गई। सवेरे कोई पहला दिन साडा सरपंच है मेरा जेठ बनया हुए तो पैसे लेने से उन्होंने आ गए साढ़े घर गाल कड़न लग पे, बहुत ही ज्यादा माड़ा बनाया। तो असि बंदे आए हरनाम के पसारे एक बजे दिन अगर सानू नहीं पता केड़े केड़े मंडीर नाल जोड़ के लियाती ने दो नंबर वे गोलियां चलाईया उन्होंने। हाँ जी बहुत ही ज्यादा दो गड्डिया आईया फुल आए ने, किसी को रैफला किसी को बारामपुर दी है किसी को रोल वाली। हाँ जी घरे आदमी नहीं सी, आदमी आते तो साढ़े तो आदमी सारे खत्म करके जान सी, इन्ने हथियार लैके आए न। ये पिंड जी जखरावां दाखली आले वाला जी, तो उतों का मसला है आप इन्हें को पेमेंट लेनी सी 3 लाख रुपया। अच्छा पहले काफ़ी देर दी अपने सरपंच ने दी सी इन्होंने पेमेंट, तो अज लंघे जाते सरपंच ने बुलाया इन्हों भी मेरी पेमेंट कदों दोगे तुम। उतों गलों गलों क्ढन लग पाया, दो भरा सी मुखा तो हरनाम गलों गले भी हो गया छोटा छिड़ा हो गया, तो फिर उदो बाद धमकिया फोन से देन लग पाया, फोन धमकिया देन लग पाया। उदो बाद घर आके ना फायरिंग करती है शुरू, फायरिंग करती असी तो अपना खेतीबाड़ी का काम करते अं खेत में चले गए सारे ब्रदर जिन्हें भी है आदमी, उदो बाद अपने भरजाई से गोली लग जाती है। इन्हें ये ब्लैकी है बहुत तगड़े आ इन्हों की गोली कितने लगी गोली मेरी भरजाई दे जी परमजीत कौर जी घर आके फायरिंग की है जी मेरे ब्रदर दे। हाँ जी बंदे कितने को हैगे सी बंदे करीबन 15-16 दसदे आ, ते उन्हां दे 5-6 आपदे परिवार दे मेंबर है, हथियार भी हैगे उन्हां कोल नजायज़ हथियार भी लैके आए सी घरे, देखा जे मौका देखा जे घरे दुआरा ते भी फायरिंग लगी हुई है, अंदर तक बेडरूम तक फायरिंग है। ये जी साडे कोल मरीज आया परमजीत कौर नाम का, तो जखरावां पिंड तो हैगा, तो जो सभी मुढ़ली ट्रीटमेंट से असी वो दिता है, तो उन्होंने परचा भी कटवाना सी तो असी वो परचा भी कटता है। जिहड़ा कौर जख्म जिहड़ा हैगा उस हालत तो लगता है कि नालों लंघी हैगी है, बाकी परचे दे विच असी सारा कुछ लिखा है उस अकॉर्डिंग ट्रीटमेंट होगा। किहड़े पिंड दा नाम है जी? जखरावां पिंड दा सर। ते स्टेबल है? हाँ जी पेशेंट एक स्टेबल है, वाइटल सारे स्टेबल है। इस संबंध च वधेरे जानकारी लई असी फोन लाइन ते पीड़ित सरपंच गुरदेव सिंह नाल गलबात कीती। सरपंच साहब जिहड़ी तुहाडे घर च गोली चली है की कारण है, गोली चलाउण वाले लोग कौन सी? ओ गोली चलाउण वाले चिट्टा वेचण वाले लोग सी, नशा कर नशा तख्तर आ ओ बंदे जी। ते मेरा को पैसा दा लेण देण सी, मैं जमीन वेची सी पैसे दित्ते सी कोई 4 लाख दे करीब जी। हाँ ते उहनां नूं मैं पुछिआ ते मेरे घर कोल पै गया पहलां उत्थे पिंड तों पिछे मेरे घर तों, ते बाद च आंदे वी तां 20 मिंटां बाद आए मैं थाने आ गया ते मगरों उहनां गोली चलाती आ जी। हाँ ते उहनां गोलियां बहुत ज्यादा हदों ज्यादा चलाईआं गोलियां, जिन्ना वी मेरे मिसेज इकल्ले सी घरे जी, ते पिछे साडा दरवाजा सी पिछों वी निकल गया ओह जी। हाँ जी ते गोली मेरे एक भरजाई दे लगी थोड़ी, हैगे साडे गवांढी आ हैगी मेरी भरजाई आ मेरे दूजे चाचे दी नूंह आ जी जी। अच्छा हाँ जी जिद्दां तुसीं कह रहे हो कि जिहड़े लोग सी चिट्टा वेचण वाले सी तुहाडा उहनां नाल की लैणा देणा सीगा? ਇਹ ਪਹਿਲਾਂ ਨਾ ਮੈਂ ਜ਼ਮੀਨ ਵੇਚੀ ਇਹਨਾਂ ਮੇਰੇ ਕੋਲੋਂ ਨਾ ਵਿਆਜ ਤੋਂ ਪੈਸੇ ਲਿੱਤੇ ਸੀ ਮੇਰੇ ਕੋਲੋਂ, ਕੋਈ ਮੈਂ ਜ਼ਮੀਨ ਵੇਚੀ ਸੀ ਜੀ। ਹਾਂ ਤੇ ਮੈਂ ਵਿਆਜ ਤੇ ਪੈਸੇ ਦਿੱਤੇ ਸੀ ਇਹਨਾਂ ਨੂੰ 4 ਲੱਖ ਦੇ ਕਰੀਬ ਜੀ, ਤੇ ਉਹ ਮੈਂ ਜਦੋਂ ਮੰਗਿਆ ਪੈਸੇ ਕਾਫੀ ਦੇਰ ਹੋ ਗਈ 1.5 ਸਾਲ ਹੋ ਗਿਆ ਸੀ ਤੇ ਮੈਂ ਮੰਗਿਆ ਤੇ ਮੈਨੂੰ ਕਹਿੰਦੇ ਵੀ ਅਸੀਂ ਪੈਸੇ ਨਹੀਂ ਦੇਣੇ ਜੀ। ਮੈਂ ਕਿਹਾ ਵੀ ਪੈਸੇ ਮੈਂ ਕੋਈ ਪਹਿਲੀ ਜ਼ਮੀਨ ਵੇਚ ਕੇ ਦਿੱਤੇ, ਕੋਈ ਮੇਰੇ 2 ਨੰਬਰ ਦੇ ਪੈਸੇ ਨਹੀਂ ਹੈਗੇ ਤੇ ਤੁਸੀਂ ਮੇਰੇ ਪੈਸੇ ਦਿਓ। ਆਂਦੇ ਫਿਰ ਤੂੰ 20 ਮਿੰਟ ਰੋਕ, ਪਹਿਲਾਂ ਮੇਰੇ ਗੱਲ ਕੋਲੋਂ ਵੀ ਪਿਆ ਤੇ ਕਹਿੰਦੇ 20 ਮਿੰਟ ਰੋਕ, ਅਸੀਂ ਹੁਣੇ ਆਏ ਤੁਹਾਡੇ ਘਰੇ ਜੀ, 20-25 ਮਿੰਟਾਂ ਬਾਅਦ ਅਸੀਂ ਇੱਧਰ ਥਾਣੇ ਆ ਗਏ ਹਾਂ ਸ਼ਹਿਰ, ਅਤੇ ਪਿੱਛੇ ਉਹਨਾਂ ਕੋਲ ਹੀ ਫਾਇਰਿੰਗ ਕਰਤੀ ਆ, ਕੋਈ ਅਣਪਛਾਣੇ ਲੋਕ ਕਾਫੀ 12-13 ਜਣੇ ਆ ਗਏ ਸੀ ਜੀ। ਹਾਂਜੀ ਅਤੇ ਜਦੋਂ ਵਾਰਦਾਤ ਹੋਈ ਹੈ ਵਾਰਦਾਤ ਵੇਲੇ ਤੁਹਾਡੇ ਘਰ 'ਚ ਕੌਣ ਕੌਣ ਮੌਜੂਦ ਸੀ?
ਮੇਰੀ ਮਿਸਿਸ ਸੀ ਤੇ ਮੇਰੀ ਮਾਤਾ ਜੀ ਸੀ ਜੀ ਜੀ ਤੇ ਦੇਖਿਆ ਗਿਆ ਕਿ ਵੀਡੀਓ 'ਚ ਜਿਸ ਤਰੀਕੇ ਨਾਲ ਦਿਖਾਇਆ ਗਿਆ ਹੈਗਾ ਤੁਹਾਡੇ ਜਿਹੜੇ ਬਾਰੀਆਂ ਹੈਗੀਆਂ ਨੇ ਦਰਵਾਜ਼ੇ ਉਹਨਾਂ 'ਤੇ ਵੀ ਗੋਲੀਆਂ ਲੱਗੀਆਂ ਨੇ ਹਾਂਜੀ ਹਾਂਜੀ ਗੋਲੀਆਂ ਲੱਗੀਆਂ ਜੀ ਕਾਫੀ ਗੋਲੀਆਂ ਲੱਗੀਆਂ ਮੇਰੇ ਨਾਲ ਘਰ ਵਾਲੀ ਅਤੇ ਮੇਰੇ ਪਿੱਛੇ ਜਾ ਕੇ ਨਾ ਫਾਇਰਿੰਗ ਕੀਤੀ ਆ ਉਹ ਪਿੱਛੇ ਸਾਡੇ ਹਵੇਲੇ ਵਿੱਚ ਇੱਕ ਨਾ ਸਾਡੇ ਪਿੱਛੇ ਦੀ ਕੋਠੀ 'ਤੇ ਦਰਵਾਜ਼ਾ ਨਿਕਲਦਾ ਪਿੱਛੇ ਹਵੇਲੀ ਆ ਸਾਡੀ ਡੰਗਰਾਂ ਵਾਲੀ ਉਧਰੋਂ ਦੀ ਉਹ ਛਾਲ ਮਾਰ ਕੇ ਕਿਸੇ ਦੇ ਘਰ ਜਾ ਕੇ ਛੁਪੇ ਆ ਜੀ ਇਹ ਕਿੰਨੇ ਕੁ ਵਜੇ ਦੀ ਘਟਨਾ ਹੈਗੀ ਹੈ ਇਹ ਤਕਰੀਬਨ 10 ਕੁ ਵਜੇ ਦੀ ਘਟਨਾ ਹੈਗੀ ਜੀ ਜੀ ਅੱਛਾ ਇਹ ਕਿੰਨੀ ਦੇਰ ਤੱਕ ਗੋਲੀਬਾਰੀ ਹੁੰਦੀ ਰਹੀ ਹੈ ਤੁਹਾਡੇ ਘਰ 20 ਮਿੰਟ ਦੇ 10 ਤੋਂ 20 ਮਿੰਟ ਦੇ ਵਿੱਚ ਵਿੱਚ ਹੀ ਹੋਈ ਜੀ ਪੁਲਿਸ ਵਾਲਿਆਂ ਨੇ ਤੁਹਾਨੂੰ ਕਿੰਨਾ ਕੁ ਸਹਿਯੋਗ ਕੀਤਾ ਪੁਲਿਸ ਵਾਲਿਆਂ ਦਾ ਹੁਣ ਤੱਕ ਤਾਂ ਬਹੁਤ ਸਹਿਯੋਗ ਕੀਤਾ ਗਾਂ ਇਹ ਸਾਨੂੰ ਡਰ ਆ ਵੀ ਕਿਤੇ ਪੈਸੇ ਖਾ ਕੇ ਸਾਡਾ ਅਸੀਂ ਮਾੜੇ ਬੰਦੇ ਹਾਂ ਇਹ ਨਾ ਹੋਵੇ ਵੀ ਮੈਂ ਵੀ ਇਸ ਟਾਈਮ ਮੌਜੂਦਾ ਸਰਪੰਚ ਹਾਂ ਪਿੰਡ ਦਾ ਜੀ ਤੇ ਇਹ ਨਾ ਵੀ ਸਾਡਾ ਕੋਈ ਕੇਸ ਵੈਸੇ ਤਾਂ ਉਹਨਾਂ ਪਰਚਾ ਵਗੈਰਾ ਤਾਂ ਕੱਢਤਾ ਬਾਕੀ ਪੁਲਿਸ ਦਾ ਤੁਹਾਨੂੰ ਪਤਾ ਅੱਜ ਕੱਲ੍ਹ ਪਤਾ ਨਹੀਂ ਹੁੰਦਾ ਪੁਲਿਸ ਦਾ ਪੈਸੇ ਤੇ ਵੇਖ ਵੀ ਜਾਂਦੀ ਹੈ ਪੁਲਿਸ ਜੀ ਹਾਂਜੀ ਬਾਕੀ ਹੁਣ ਤੱਕ ਤਾਂ ਵਧੀਆ ਕੰਮ ਕੀਤਾ ਹੋਣਾ ਜੀ ਹਾਂਜੀ ਕਿੰਨੇ ਦੋਸ਼ੀ ਜਿਹੜੇ ਉਹ ਕਾਬੂ ਕਰ ਲਏ ਉਹਨਾਂ ਨੇ ਦੋਸ਼ੀ ਅਜੇ ਇੱਕ ਹੀ ਕਾਬੂ ਹੋਇਆ ਜੀ ਕੌਣ ਹਰਨਾਮ ਸਿੰਘ ਜੀ ਇਹ ਮੁੱਖ ਦੋਸ਼ੀ ਆ ਹਾਂਜੀ ਇਹ ਮੁੱਖ ਦੋਸ਼ੀ ਹੈ ਸਾਰਿਆਂ ਦਾ ਇਹ ਲੀਡਰ ਹੈ ਜੀ ਇਹਨਾਂ ਦਾ ਇਹ ਪੈਸੇ ਤੁਸੀਂ ਇਹਨੂੰ ਦਿੱਤੇ ਸੀ ਪੈਸੇ ਇਹਦੇ ਭਰਾ ਨੂੰ ਦਿੱਤੇ ਸੀ ਮੁਖਤਿਆਰ ਸਿੰਘ ਨੂੰ ਜੀ ਜੀ ਸਾਨੂੰ ਇਨਸਾਫ਼ ਮਿਲੇ ਕਿਹੜੇ ਸਾਡੇ ਨਾਲ ਵਾਰਦਾਤ ਕੀਤੀ ਹੈ ਮੇਰੇ ਛੋਟੇ ਛੋਟੇ ਬੱਚੇ ਆ ਜੀ ਜੀ ਤੇ ਉਹ ਸਕੂਲ ਗਏ ਸੀ ਮੇਰੇ ਬੱਚੇ ਹੁੰਦੇ ਤਾਂ ਮੇਰਾ ਕਿਸੇ ਘਰ ਬਚਣਾ ਹੀ ਨਹੀਂ ਕੋਈ ਮੇਰਾ ਬੱਚਾ ਬਚਣਾ ਹੀ ਨਹੀਂ ਕਰਦਾ ਕੋਈ ਵੀ ਮੈਂਬਰ ਜੀ ਕੋਈ ਜੀ ਨਹੀਂ ਛੱਡਣਾ ਸੀ ਜੀ ਹੈ ਨਾ ਮੈਨੂੰ ਮਾਰਨ ਲਈ ਗਿਆ ਮੈਂ ਉੱਥੇ ਹੈਗਾ ਨਹੀਂ ਮੈਂ ਥਾਣੇ ਆ ਗਿਆ ਜੀ ਜੀ ਤੁਹਾਡਾ ਕੀ ਕਾਰੋਬਾਰ ਕੀ ਹੈਗਾ ਮੇਰਾ ਐਗਰੀਕਲਚਰ ਦਾ ਜੀ ਘਰ ਦਾ ਜੀ ਮੇਰਾ ਐਗਰੀਕਲਚਰ ਦਾ ਜੀ ਕੰਮ ਗੱਲਬਾਤ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਥੈਂਕ ਯੂ ਸਰ ਇਸ ਮਾਮਲੇ ਨੂੰ ਲੈ ਕੇ ਪੁਲਿਸ ਦਾ ਕਹਿਣਾ ਹੈ ਕਿ ਉਹ ਦੋਸ਼ੀਆਂ ਖਿਲਾਫ਼ ਮਾਮਲਾ ਦਰਜ ਕਰਕੇ ਜਲਦ ਹੀ ਗ੍ਰਿਫ਼ਤਾਰ ਕਰ ਲੈਣਗੇ ਇਤਨਾ ਗੁਰਦੇਵ ਸਿੰਘ ਸਰਪੰਚ ਆ ਆਲਾ ਵਾਲਾ ਜਖਰਾਵਾਂ ਦਾ ਇਹਦਾ ਨਾ ਪੈਸਿਆਂ ਦਾ ਕੋਈ ਲੈਣ ਦੇਣ ਸੀ ਇਹਨਾਂ ਦੇ ਪਿੰਡ ਦੇ ਹਰਨਾਮ ਸਿੰਘ ਸਾਨੂੰ ਪਸਾਵਰ ਸਿੰਘ ਦੇ ਨਾਲ ਅਤੇ ਇਹਨਾਂ ਦਾ ਝਗੜਾ ਝੁਗੜਾ ਹੋ ਗਿਆ ਇੱਕ ਦੂਜੇ ਨੂੰ ਇਹਨਾਂ ਨੇ ਅੱਜ ਇੱਕ ਸਾਨੂੰ ਮੁਕੀ ਕੀਤਾ ਅਤੇ ਉਸ ਤੋਂ ਬਾਅਦ ਦੇ ਵਿੱਚ ਆਹਣੇ ਪਸਾਵਰ ਹੋਣੀ ਆ ਨਾ ਇਹ 10-11 ਬੰਦੇ ਲੈ ਕੇ ਨਾ ਅਤੇ ਇਹਨਾਂ ਕੋਲ 2 ਗੱਡੀਆਂ ਸੀ ਇੱਕ ਗੱਡੀ ਹੈਗੀ ਸੀ ਕਰੇਟਾ ਅਤੇ ਇੱਕ ਹੈਗੀ ਸੀ I-20 ਇੱਕ ਟਰੈਕਟਰ ਸੀ ਇਹਨਾਂ ਕੋਲ ਹੋਰ ਇੱਕ ਦੂਜਾ ਅਰਜਨ ਇਹ ਸਾਰੇ ਜਾ ਕੇ ਇਹਨਾਂ ਨੇ ਇਹਨਾਂ ਦੇ ਘਰ ਦੇ ਵਿੱਚ ਅੰਦਰ ਦਾਖਲ ਹੋ ਕੇ ਫਾਇਰਿੰਗ ਕੀਤੀ ਆ ਸ਼ੀਸ਼ੇ ਭੰਨੇ ਇਹਨਾਂ ਦੇ ਬਕਾਇਦਾ ਗੋਲੀਆਂ ਲੱਗੀਆਂ ਪਰ ਉਹ ਉਹਨਾਂ ਬੰਦਿਆਂ ਦੇ ਘਰ ਦੇ ਜਿਹੜਾ ਨਾ ਅਗਲੇ ਪਿਛਲੇ ਬੰਨੇ ਇੱਕ ਦਰਵਾਜ਼ਾ ਛੋਟਾ ਜਿਹਾ ਰੱਖਿਆ ਹੋਇਆ ਸੀ ਜਿਹਦੇ ਕਰਕੇ ਉਹ ਪਿੱਛੋਂ ਦੀ ਭੱਜ ਕੇ ਅਤੇ ਆਪਣੀ ਉਹਨਾਂ ਨੇ ਜਾਨ ਬਚਾ ਲਈ ਆ ਅਤੇ ਤਫਤੀਸ਼ ਹੋ ਰਹੀ ਆ ਮੁਕੰਮਲ ਇੱਕ ਆਪਣਾ ਦੋਸ਼ੀ ਜਿਹੜੇ ਜਲਦੀ ਜਲਦੀ ਅਰੈਸਟ ਕਰਕੇ ਅਤੇ ਮੁਕੱਦਮਾ ਦਰਜ ਕਰ ਦਿੱਤਾ ਜਾਵੇ ਪਹਿਲਾਂ ਤੋਂ ਹੀ ਚਿੱਟੇ ਦੀ ਮਾਰ ਚੱਲ ਰਹੇ ਸੂਬੇ ਦੇ ਹਾਲਾਤ ਇਸੇ ਤਰ੍ਹਾਂ ਦੇ ਰਹੇ ਤਾਂ ਉਹ ਦਿਨ ਦੂਰ ਨਹੀਂ ਜਦ ਸਾਡਾ ਪੰਜਾਬ ਗੁੰਡਾਗਰਦੀ ਦੇ ਮਾਮਲੇ 'ਚ ਵੀ ਦੇਸ਼ ਦੇ ਨਕਸ਼ੇ 'ਤੇ ਨੰਬਰ 1 'ਤੇ ਆ ਜਾਏਗਾ ਖੈਰ ਫਿਲਹਾਲ ਪੁਲਿਸ ਨੇ ਦੋਸ਼ੀਆਂ ਦੇ ਖਿਲਾਫ਼ ਮਾਮਲਾ ਦਰਜ ਕਰ ਮੁੱਖ ਦੋਸ਼ੀ ਨੂੰ ਗ੍ਰਿਫ਼ਤਾਰ ਕਰਕੇ ਵਾਰਦਾਤ ਵਿੱਚ ਇਸਤੇਮਾਲ ਕੀਤੀਆਂ ਗਈਆਂ ਦੋਵੇਂ ਕਾਰਾਂ ਵੀ ਕਬਜ਼ੇ 'ਚ ਲੈ ਲਈਆਂ ਨੇ ਅਤੇ ਬਾਕੀ ਦੇ ਦੋਸ਼ੀਆਂ ਲਈ ਛਾਪੇਮਾਰੀ ਜਾਰੀ ਹੈ ਹਕੀਕਤ ਟੀ ਵੀ ਪੰਜਾਬੀ ਲਈ ਜ਼ਿਲ੍ਹਾ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ ਖੁਦਾ ਦੇ ਘਰ ਦੇਰ ਹੈ ਪਰ ਹਨੇਰ ਨਹੀਂ ਕੀ ਤੁਸੀਂ ਪਰੇਸ਼ਾਨ ਹੋ ਅੱਜ ਹੀ ਸੰਪਰਕ ਕਰੋ ਮੌਲਵੀ ਨਵਾਬ ਖਾਨ 9987-12118 ਹਰ ਪਰੇਸ਼ਾਨੀ ਦਾ ਹੱਲ 100% ਗਰੰਟੀ ਨਾਲ ਪਾਓ ਗੈਟ ਯੋਰ ਐਕਸ ਲਵ ਬੈਕ ਇਨ ਯੋਰ ਲਾਈਫ ਪਰੇਸ਼ਾਨੀ ਜਿਵੇਂ ਪ੍ਰੇਮ ਵਿਆਹ 'ਚ ਰੁਕਾਵਟ ਖੋਇਆ ਪਿਆਰ ਵਾਪਸ ਪਾਉਣਾ ਪਤੀ ਪਤਨੀ 'ਚ ਝਗੜਾ ਵਿਦੇਸ਼ ਯਾਤਰਾ ਇਮੀਗ੍ਰੇਸ਼ਨ ਮਸਲੇ ਔਲਾਦ ਸੁੱਖ ਬੁਰੇ ਸੁਪਨੇ ਗੁਪਤ ਵਸ਼ੀਕਰਨ ਕਰਵਾਓ ਮਨ ਚਾਹਾ ਪਿਆਰ ਆਪਣੇ ਵਸ ਵਿੱਚ ਕਰੋ ਲਾਟਰੀ ਨੰਬਰ ਪਾਓ ਭਾਵੇਂ 649 ਹੋਵੇ ਜਾਂ ਮੈਗਾ ਮਿਲੀਅਨ ਹਰ ਜਗ੍ਹਾ ਤੋਂ ਨਿਰਾਸ਼ ਤੇ ਧੋਖਾ ਖਾ ਚੁੱਕੇ ਦੁਖੀ ਭੈਣ ਭਰਾ ਇੱਕ ਵਾਰ ਜ਼ਰੂਰ ਸੰਪਰਕ ਕਰਨ ਮੈਂ ਤੁਹਾਨੂੰ ਖੂਨ ਦੇ ਹੰਝੂ ਨਹੀਂ ਰੋਣ ਦੇਵਾਂਗਾ ਇਟਸ ਮਾਈ ਪ੍ਰੋਮਿਸ ਮੌਲਵੀ ਨਵਾਬ ਖਾਨ 9987-12118